ਇੱਕ ਦਿਹਾੜੇ ਯਿਸੂ ਨੇ ਸੁਣਿਆ ਕਿ ਲਾਜ਼ਰ ਬਿਮਾਰ ਏ। ਉਹਨੇ ਫਰਮਾਇਆ ਕਿ ਲਾਜ਼ਰ ਬਿਮਾਰੀ ਦੀ ਵਜ੍ਹਾ ਤੋਂ ਨਹੀਂ ਮਰੇਗਾ, ਬਲਕਿ ਇਸ ਵਾਸਤੇ ਕਿ ਖੁਦਾ ਦੇ ਬੇਟੇ ਨੂੰ ਜਲਾਲ ਮਿਲੇ। ਇਸ ਤੋਂ ਪਹਿਲੇ ਕਿ ਉਹ ਲਾਜ਼ਰ ਦੇ ਕੋਲ ਜਾਂਦਾ, ਉਹ ਜਿੱਥੇ ਮੌਜੂਦ ਸੀ ਉੱਥੇ ਕੁਝ ਦਿਹਾੜੇ ਹੋਰ ਠਹਿਰ ਗਿਆ। 2 ਦਿਹਾੜਿਆਂ ਬਾਅਦ ਯਿਸੂ ਨੇ ਆਪਣੇ ਸ਼ਾਗਿਰਦਾਂ ਨੂੰ ਫਰਮਾਇਆ ਕਿ ਆਓ ਚਲੀਏ, ਸਾਡਾ ਦੋਸਤ ਲਾਜ਼ਰ ਸੋ ਗਿਆ ਏ ਤੇ ਮੈਨੂੰ ਜਾਣਾ ਏ ਤਾਂ ਕਿ ਉਹਨੂੰ ਜਗਾਵਾਂ। ਸ਼ਾਗਿਰਦ ਇਹੋ ਹੀ ਸਮਝੇ ਕਿ ਲਾਜ਼ਰ ਸੌਣ ਡਿਆ ਏ, ਪਰ ਫਿਰ ਉਹਨੇ ਉਹਨਾਂ ਨੂੰ ਖੁੱਲ੍ਹ ਕੇ ਦੱਸਿਆ ਕਿ ਲਾਜ਼ਰ ਮਰ ਗਿਆ ਏ ਤੇ ਮੈਂ ਖੁਸ਼ ਹਾਂ ਜੋ ਉਹਦੇ ਨਾਲ ਨਹੀਂ ਸਾਂ, ਤਾਂ ਕਿ ਤੁਹਾਡਾ ਈਮਾਨ ਪੱਕਾ ਹੋਵੇ। ਜਿਸ ਵੇਲੇ ਯਿਸੂ ਪਿੰਡ ਵਿੱਚ ਆਇਆ ਤੇ ਉਹਨਾਂ ਨੂੰ ਪਤਾ ਚੱਲਿਆ ਕਿ ਲਾਜ਼ਰ ਨੂੰ ਕਬਰ ਵਿੱਚ 4 ਦਿਹਾੜਿਆਂ ਤੋਂ ਦਫਨਾਇਆ ਜਾ ਚੁੱਕਿਆ ਏ। ਘਰ ਲੋਕਾਂ ਨਾਲ ਭਰਿਆ ਹੋਇਆ ਸੀ, ਜਿਹੜੇ ਘਰ ਵਾਲਿਆਂ ਨੂੰ ਤਸੱਲੀ ਦੇਵਣ ਡੇ ਸਨ। ਜਿਸ ਵੇਲੇ ਮਾਰਥਾ ਨੇ ਸੁਣਿਆ ਕਿ ਯਿਸੂ ਆਇਆ ਏ ਤੇ ਉਸ ਨੂੰ ਮਿਲਣ ਵਾਸਤੇ ਗਈ ਤੇ ਆਖਿਆ ਕਿ ਐ ਉਸਤਾਦ, ਜੇ ਤੂੰ ਇੱਥੇ ਹੁੰਦਾ ਤੇ ਮੇਰਾ ਭਰਾ ਨਾ ਮਰਦਾ, ਇਸ ਵਾਸਤੇ ਕਿ ਤੂੰ ਜੋ ਕੁਝ ਖੁਦਾ ਕੋਲੋਂ ਮੰਗਦਾ ਏ ਉਹ ਤੈਨੂੰ ਦੇਂਦਾ ਏ। ਯਿਸੂ ਨੇ ਜਵਾਬ ਵਿੱਚ ਫਰਮਾਇਆ, ਤੇਰਾ ਭਰਾ ਜ਼ਿੰਦਾ ਹੋ ਜਾਵੇਗਾ। ਮਾਰਥਾ ਨੇ ਜਵਾਬ ਦਿੱਤਾ, ਮੈਂ ਜਾਣਦੀ ਹਾਂ ਕਿ ਕਿਆਮਤ ਦੇ ਦਿਹਾੜੇ ਉਹ ਜ਼ਿੰਦਾ ਹੋ ਜਾਵੇਗਾ। ਯਿਸੂ ਨੇ ਫਰਮਾਇਆ ਕਿ ਕਿਆਮਤ ਤੇ ਹਯਾਤੀ ਮੈਂ ਹੀ ਹਾਂ। ਜਿਹੜਾ ਕੋਈ ਮੇਰੇ ਤੇ ਈਮਾਨ ਲਿਆਂਦਾ ਏ, ਭਾਵੇਂ ਉਹ ਮਰ ਵੀ ਜਾਵੇ ਪਰ ਫਿਰ ਵੀ ਜ਼ਿੰਦਾ ਰਹੇਗਾ। ਜਿਹੜਾ ਕੋਈ ਮੇਰੇ ਤੇ ਈਮਾਨ ਲਿਆਂਦਾ ਏ ਉਹ ਕਦੀ ਨਾ ਮਰੇਗਾ। ਕੀ ਤੂੰ ਇਹਦੇ ਤੇ ਈਮਾਨ ਰੱਖਦੀ ਏ? ਉਹਨੇ ਜਵਾਬ ਦਿੱਤਾ, ਹਾਂ ਮੈਂ ਈਮਾਨ ਰੱਖਦੀ ਹਾਂ ਤੇ ਨਾਲੇ ਇਹ ਵੀ ਈਮਾਨ ਰੱਖਦੀ ਹਾਂ ਕਿ ਤੂੰ ਮਸੀਹਾ ਏ, ਇਬਨੇ ਖੁਦਾ, ਜਿਹੜਾ ਇਸ ਦੁਨੀਆ ਵਿੱਚ ਆਇਆ ਏ। ਮਾਰਥਾ ਘਰ ਵਿੱਚ ਵਾਪਸ ਆ ਗਈ ਤੇ ਮਰੀਅਮ ਨੂੰ ਦੱਸਿਆ ਕਿ ਯਿਸੂ ਆਇਆ ਏ ਤੇ ਨਾਲੇ ਤੈਨੂੰ ਬੁਲਾਵਣ ਡਿਆ ਏ। ਮਰੀਅਮ ਯਿਸੂ ਵੱਲ ਭੱਜੀ ਤੇ ਜਿਨ੍ਹਾਂ ਨੇ ਉਹਨੂੰ ਵੇਖਿਆ ਸੋਚਿਆ ਕਿ ਸ਼ਾਇਦ ਉਹ ਕਬਰ ਉੱਤੇ ਜਾਵਣ ਡਈਏ, ਇਸ ਵਾਸਤੇ ਉਹਦੇ ਪਿੱਛੇ ਗਏ। ਉਹ ਯਿਸੂ ਦੇ ਪੈਰਾਂ ਵਿੱਚ ਡਿੱਗ ਪਈ ਤੇ ਉਹਨੂੰ ਉਹੋ ਹੀ ਗੱਲਾਂ ਕੀਤੀਆਂ ਜਿਹੜੀਆਂ ਪਹਿਲੇ ਮਾਰਥਾ ਨੇ ਕੀਤੀਆਂ ਸਨ। ਜਿਸ ਵੇਲੇ ਯਿਸੂ ਨੇ ਮਰੀਅਮ ਤੇ ਨਾਲੇ ਦੂਜੇ ਲੋਕਾਂ ਨੂੰ ਰੋਂਦਿਆਂ ਵੇਖਿਆ ਤੇ ਉਦਾਸ ਹੋ ਗਿਆ। ਫਿਰ ਉਹਨੇ ਉਹਨਾਂ ਕੋਲੋਂ ਪੁੱਛਿਆ ਕਿ ਤੁਸੀਂ ਲਾਜ਼ਰ ਨੂੰ ਕਿੱਥੇ ਰੱਖਿਆ ਏ? ਯਿਸੂ ਲਾਜ਼ਰ ਦੀ ਕਬਰ ਤੇ ਗਿਆ ਜਿਸ ਤੇ ਪੱਥਰ ਰੱਖਿਆ ਹੋਇਆ ਸੀ। ਜਿਸ ਵੇਲੇ ਯਿਸੂ ਨੇ ਪੱਥਰ ਨੂੰ ਪਾਸੇ ਕਰਨ ਵਾਸਤੇ ਆਖਿਆ ਤੇ ਮਾਰਥਾ ਨੇ ਆਖਿਆ ਕਿ ਉਹਨੂੰ ਦਫਨਾਏ ਹੋਏ 4 ਦਿਹਾੜੇ ਹੋ ਗਏ ਨੇ ਤੇ ਹੁਣ ਤੇ ਉਹਦੇ ਵਿੱਚੋਂ ਬੋ ਆਂਦੀ ਹੋਵੇਗੀ। ਯਿਸੂ ਨੇ ਫਰਮਾਇਆ, ਮੈਂ ਤੈਨੂੰ ਆਖਿਆ ਸੀ ਕਿ ਜੇ ਤੂੰ ਈਮਾਨ ਰੱਖੇਗੀ ਤੇ ਵੱਡੇ ਵੱਡੇ ਕ੍ਰਿਸ਼ਮੇ ਵੇਖੇਂਗੀ। ਜਿਸ ਵੇਲੇ ਉਹਨਾਂ ਨੇ ਪੱਥਰ ਨੂੰ ਪਾਸੇ ਕੀਤਾ ਤੇ ਯਿਸੂ ਨੇ ਆਪਣੀਆਂ ਅੱਖਾਂ ਅਸਮਾਨ ਵੱਲ ਚੁੱਕੀਆਂ ਤੇ ਫਰਮਾਇਆ, ਐ ਬਾਪ, ਤੇਰਾ ਸ਼ੁਕਰ ਹੋਵੇ ਕਿ ਤੂੰ ਮੇਰੀ ਸੁਣ ਲਈਏ ਤੇ ਮੈਂ ਇਹ ਜਾਣਨਾ ਵਾਂ ਕਿ ਤੂੰ ਹਮੇਸ਼ਾ ਮੇਰੀ ਸੁਣਦਾ ਏ। ਪਰ ਮੈਂ ਇਹਨਾਂ ਲੋਕਾਂ ਦੀ ਵਜ੍ਹਾ ਤੋਂ ਫਰਮਾਵਣ ਡਿਆ ਵਾਂ ਜਿਹੜੇ ਮੇਰੇ ਆਲੇ ਦੁਆਲੇ ਜਮਾ ਨੇ, ਤਾਂ ਕਿ ਇਹ ਈਮਾਨ ਲਿਆਵਨ ਕਿ ਤੂੰ ਹੀ ਨੇ ਮੈਨੂੰ ਭੇਜਿਆ ਏ। ਫਿਰ ਯਿਸੂ ਨੇ ਉੱਚੀ ਆਵਾਜ਼ ਵਿੱਚ ਪੁਕਾਰਿਆ, ਲਾਜ਼ਰ ਬਾਹਰ ਨਿਕਲ ਆ। ਉਸੇ ਵੇਲੇ ਮੁਰਦਾ ਸਿਰ ਤੋਂ ਪੈਰਾਂ ਤੱਕ ਕਫਨ ਸਮੇਤ ਬਾਹਰ ਆ ਗਿਆ। ਯਿਸੂ ਨੇ ਲੋਕਾਂ ਨੂੰ ਵੇਖ ਕੇ ਆਖਿਆ ਕਿ ਇਹਨੂੰ ਖੋਲੋ ਤੇ ਜਾਵਣ ਦਿਓ। ਉਸ ਦਿਹਾੜੇ ਬੜੇ ਸਾਰੇ ਲੋਕਾਂ ਨੇ ਯਿਸੂ ਨੂੰ ਕਬੂਲ ਕੀਤਾ ਤੇ ਨਾਲੇ ਉਹਦੇ ਤੇ ਈਮਾਨ ਲੈ ਆਏ। ਜਿਸ ਵੇਲੇ ਯਿਸੂ ਨੇ ਸੁਣਿਆ ਕਿ ਲਾਜ਼ਰ ਬਿਮਾਰ ਏ ਤੇ ਕਿਉਂ ਉਹਨੇ 2 ਦਿਹਾੜੇ ਹੋਰ ਇੰਤਜ਼ਾਰ ਕੀਤਾ ਤੇ ਫਿਰ ਗਿਆ। ਯਿਸੂ ਨੇ ਫਰਮਾਇਆ, ਕਿਆਮਤ ਤੇ ਹਯਾਤੀ ਮੈਂ ਵਾਂ। ਜਿਹੜਾ ਕੋਈ ਮੇਰੇ ਤੇ ਈਮਾਨ ਲਿਆਂਦਾ ਏ, ਭਾਵੇਂ ਉਹ ਮਰ ਵੀ ਜਾਵੇ ਪਰ ਫਿਰ ਵੀ ਜ਼ਿੰਦਾ ਰਹੇਗਾ। ਇਸ ਦਾਅਵੇ ਦੇ ਮੁਤਾਬਕ ਸਿਰਫ ਕਿਹੜਾ ਮੁਰਦਿਆਂ ਵਿੱਚੋਂ ਜ਼ਿੰਦਾ ਕਰ ਸਕਦਾ ਏ। ਯਿਸੂ ਨੇ ਦਾਅਵਾ ਕੀਤਾ ਕਿ ਉਹ ਕਿਆਮਤ ਏ ਤੇ ਫਿਰ ਉਹਨੇ ਲਾਜ਼ਰ ਨੂੰ ਜ਼ਿੰਦਾ ਕੀਤਾ। ਕਿਸ ਦਾਅਵੇ ਤੇ ਮੌਜਜ਼ੇ ਨੇ ਸ਼ਾਗਿਰਦਾਂ ਤੇ ਲੋਕਾਂ ਦੇ ਇਲਮ ਨੂੰ ਵਧਾਇਆ ਕਿ ਯਿਸੂ ਕੌਣ ਹੈ।
ਦਾਅਵੇ ਵਿੱਚ ਵਾਅਦਾ ਏ। ਉਹ ਵਾਅਦਾ ਕੀ ਏ ਤੇ ਇਹ ਕਿਸ ਦੇ ਨਾਲ ਕੀਤਾ ਗਿਆ ਏ?